अज की अपनी बात है अन्ने दा सवांग। सवांग हुंदा नकल करनी, मतलब अन्ने दी नकल करना। एक किसान दी तीवी जिहदा नाम सी कम्मो, वेखण विच बड़ी साऊ सी, बड़ी नरम सी वेखण नूं। वह हर रोज़ पंजे वक्त नमाज पढ़ती, रमज़ान विच रोजे रखती ते जकात दिंदी। आए गए गरीब गुरबे की मदद करती ते मुहल्ले विच वह बड़ी नेक सीरत औरत करके जानी जाती सी। भगती वगैरह करती सी बड़ी, पर वह सत विच बड़ी ढिली सी, मतलब इज्जत पक्खों नहीं वधिया सी। वह सत जत सत की पक्की नहीं सी, खराब औरत सी। वह रोज़ कुकड़ की पहली बांगी जदों उहदा खावंद मतलब घर वाला घूक सुत्ता हुंदा तां अशोपले मतलब बचा के जिहे उठदी ते अपने आशक नूं जा मिलदी। पैर रात उहदे नाल गुजार के फिर घर परत आउंदी ते सवेरे जाग के नहा धो के नमाज़ पढ़दी। जदों किसान जागदा तां वह नमाज़ पढ़ रही हुंदी। एक दिन खावंद की अद्धी रात वेले अख खुल गई ते कम्मो नूं मंजे ते ना सुत्ता वेख के वह हैरान रह गया। उन्हें कम्मो नूं इधर उधर वेख्या ते फिर उड़ीकन लगा। जदों कम्मो परत के आई तां अगों खावंद नूं मंजे ते बैठा वेख के घबरा गई। खावंद ने कम्मो वल घूरदे हो पुछया, इस वेले कित्थे गई सी? कम्मो ने जिवें जवाब पहले ही सोच रख्या होवे कहण लगी, अद्धी राती भैड़ा सुपना आया, तेरिया अखां अन्नियां हो गई ने, पीर दी मजार ते सुखना सुखी है, पर रात नूं क्यों गई है? दिने भी तां जा सकदी सै। नहीं, मैं चोरी दा चलीहा सुखिया है। कहते ने पीर दी मजार दी जियारत चोरी की जाए तो फल छेती मिलता। खावंद दे मन की तसली ना हुई, उहदे मन विच कई तरह के संसे उठे, फिकर उठे। सो वो एक रात उठा तो काली लोई नाल सारा जुस्सा ढक के कम्मो दे पिछे पिछे तुर पिया। रात घुप हनेरी सी, इसलिए काली कंबली विच वो रात दी शाही विच ही रच मच गया। हनेरा सी, काली लोई लैके दिखिया ना। पहला कम्मो पीर दी मजार ते गई ते उत्थे हाथ जोड़ के दुआ मंगन लगी, हे पीर तेरे दर ते पैरों वाणी फकीरनिया वांग आई हाँ, मेरी दुआ कबूल कर, मेरे खावंद नूं किसे तरह अन्ना कर दे। मैं जदों तक जींदी रही तुहाडी चिराग बालदी रहांगी। किसान बड़ा हैरान होया कि मैं तां कम्मो नूं बड़ी पाक दामन वाली समझदा रहा, यह तां बड़ी चलित्राहारी निकली। पर खावंद चुप चाप परछावें हार उहदा पिछा करदा रहा। मजार तो कम्मो सीधी छप्पड़ वल गई तो उत्थे एक ठिगणा मर्द उड़ीक कर रहा सी। दोवें धा के एक दूजे नूं मिले, फिर वह मर्द उन्हूं एक ढारे विच लै गया। उत्थे दोवें रंग रलियां मनांदे रहे। अद्धा पैर बिता के कम्मो घर वल चल पई। किसान उहदे तो पहला ही तेज तेज कदम पुटदा घर पुज्जा ते सिर मूल वलेट के इउं लम्मा पै गया जिवें घूक सुत्ता होवे। पर बाकी रात उहदी एक छिण भी अख ना लगी। वह तां अपनी तीवी नूं पारस समझदा सी, पर वह वेशवा तो वध वध चलन निकली। सवेरे जा के कम्मो दा खावंद छप्पड़ दे नेड़े उस ढारे कोल गया तां जो पछाण सके कि उत्थे किहड़ा मर्द माणू रहिंदा है। उहनूं पता चलिया कि वह तां पिंड दे पंसारी दा ढारा सी जिथे वह अर्क वगैरह कढ़िया करदा सी। होर खोज करन ते उहनूं पता चलिया कि उत्थे पंसारी दा जवान छोकरा गेड़े मारदा गेड़े कटदा रहिंदा है। किसान ने जिहड़ी सारी गल्लां नूं समझ आ गई। उन्हें पसारी दे मुंडे नूं उहदे ठिगणे कद तों पछाण लिया। दो कु दिन कम्मो दा खावंद कोई तजवीज़ सोचदा रहा। अगले दिन जदों कम्मो कुकड़ दी पहली वांग पीर दी मजार वल जाण लगी तां उहदे पिछे पिछे दूजी गली विच्चों तेज तेज कदम पुटदा अगों दी मजार ते जा पुज्जा ते कबर दे नाल इक बिरछ उत्ते छुप के बैठ गया। जदों कम्मो ने रोज़ वांग खावंद दे अन्ने हो जाण दी दुआ मंगी तां किसान दे मूँह विच कपड़ा पा के अपनी आवाज़ बदल के बड़ी मध्यम ते गौरव वाली सुर विच कहा, तेरे सिदक ते पीर खुश ने, जा बीबी तेरी दुआ कबूल। तू अपने खावंद नूं हर रोज़ मास मुरगा परौंठे मठियाई खूब खिला, दुध घ्यो ते उहदियां अखियां ते चर्बी चढ़ जाएगी, 40 दिनां विच उह अन्ना हो जाएगा, पर यह 40 दिन तैनूं परहेज करना पएगा। कम्मो यह इल्जाम सुन के बड़ी खुश हुई ते उसे पैर ढारे वल दौड़दी आई ते कहण लगी, मेरी मुराद पूरी होने वाली है, मैं 40 दिन परहेज विच रहना है, सो तैनूं हुण नहीं मिलांगी। 40 दिनां मगरों मेरा खावंद अन्ना हो जाएगा, फिर तू राती रोज़ घर आ जाया करे। उत्थों नचदी टपदी कम्मो घर पहुँची, उहने वेख्या उहदा खावंद गूढ़ी नींदर सुत्ता पिया सी। सो तसली नाल मंजे ते जा के लम्मी पै गई। सवेरे जा के उहने हलवा बनाया ते खावंद अगे रखदी हुई कहण लगी, तुसीं दिन ब दिन दुबले पतले हुंदे जांदे हो,
ਤੁਹਾਡਾ ਪਹਿਲਾਂ ਤੁਹਾਡਾ ਚਿਹਰਾ ਸੂਰਜ ਵਾਂਗ ਦਗਦਾ ਸੀ, ਹੁਣ ਮਟਿਆਲਾ ਪੈਂਦਾ ਜਾਂਦਾ ਹੈ। ਤੁਸੀਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ, ਲਓ ਹਲਵਾ ਖਾਓ। ਕਦੇ ਕੰਮੋ ਖਾਵੰਦ ਵਾਸਤੇ ਪੂੜੀਆਂ ਪਈ ਤਲਦੀ, ਕਦੇ ਖਾਲਸ ਘਿਓ ਵਿੱਚ ਗੁੰਨ ਕੇ ਪਰੌਂਠੇ ਪਕਾਉਂਦੀ, ਕਦੇ ਜਰਦਾ ਪਲਾਓ ਬਣਾਉਂਦੀ, ਕਦੇ ਆਂਡੇ ਖਾਣ ਵਾਸਤੇ ਦਿੰਦੀ। ਬਸ ਸਾਰਾ ਦਿਨ ਖਾਵੰਦ ਨੂੰ ਕੋਈ ਨਾ ਕੋਈ ਚੀਜ਼ ਖਵਾਉਣ ਦੇ ਆਹਰ ਵਿੱਚ ਲੱਗੀ ਰਹਿੰਦੀ। ਸੌਣ ਤੋਂ ਪਹਿਲਾਂ ਕੰਮੋ ਖਾਵੰਦ ਦਾ ਸਿਰ ਕਦੇ ਘਿਓ ਨਾਲ ਅਤੇ ਕਦੇ ਬਦਾਮ ਰੋਗਨ ਨਾਲ ਝਸਦੀ। ਇਸ ਤਰ੍ਹਾਂ ਕੰਮੋ ਦਾ ਖਾਵੰਦ ਦਿਨ ਬ ਦਿਨ ਹੱਟਾ ਕੱਟਾ ਹੋਣ ਲੱਗਾ। ਹਫ਼ਤਾ ਕੁ ਬੀਤਿਆ ਤਾਂ ਕੰਮੋ ਦਾ ਖਾਵੰਦ ਕਹਿਣ ਲੱਗਾ, ਭਲੀਏ ਲੋਕੇ, ਵੇਖਣ ਨੂੰ ਤਾਂ ਮੈਂ ਹੱਟਾ ਕੱਟਾ ਲੱਗਦਾ ਹਾਂ, ਪਰ ਅੰਦਰੋਂ ਕਮਜ਼ੋਰੀ ਵੱਧਦੀ ਜਾਂਦੀ ਹੈ। ਨਜ਼ਰ ਵਿੱਚ ਫਰਕ ਪੈ ਗਿਆ, ਦੂਰੋਂ ਦੀ ਚੀਜ਼ ਵਸਤ ਵਿਖਾਈ ਨਹੀਂ ਦਿੰਦੀ, ਕਿਸੇ ਹਕੀਮ ਨੂੰ ਚਾ ਵਿਖਾ। ਇਹ ਗੱਲ ਸੁਣ ਕੇ ਕੰਮੋ ਦਿਲ ਵਿੱਚ ਬੜੀ ਖੁਸ਼ ਹੋਈ, ਉੱਪਰੋਂ ਉੱਪਰੋਂ ਕਹਿਣ ਲੱਗੀ, ਹਕੀਮ ਕੋਲ ਜਾਣ ਦੀ ਕੋਈ ਲੋੜ ਨਹੀਂ, ਮੈਂ ਤੁਹਾਡੀ ਖੁਰਾਕ ਦੁੱਗਣੀ ਕਰ ਦਿਆਂਗੀ। ਕਮਜ਼ੋਰੀ ਕਰਕੇ ਕਈ ਵਾਰ ਨਜ਼ਰ ਖਰਾਬ ਹੋ ਜਾਂਦੀ ਹੈ। ਅਤੇ ਕੰਮੋ ਨੇ ਕਿਸਾਨ ਨੂੰ ਹੋਰ ਚੰਗਾ ਚੋਖਾ ਖਾਣ ਲਈ ਦੇਣਾ ਸ਼ੁਰੂ ਕਰ ਦਿੱਤਾ। ਜਦੋਂ 40 ਦਿਨ ਪੂਰੇ ਹੋ ਗਏ ਤਾਂ ਕੰਮੋ ਦੇ ਖਾਵੰਦ ਨੇ ਕਿਹਾ, ਭਲੀਏ ਲੋਕੇ, ਮੈਨੂੰ ਤਾਂ ਉੱਕਾ ਨਹੀਂ ਦਿਸਦਾ, ਜਿਵੇਂ ਅੱਖਾਂ ਅੱਗੇ ਚਰਬੀ ਚੜ੍ਹ ਗਈ ਹੋਵੇ, ਮੈਨੂੰ ਕਿਸੇ ਹਕੀਮ ਕੋਲ ਲੈ ਜਾ। ਕੰਮੋ ਉਹਦੇ ਹੱਥ ਵਿੱਚ ਲਾਠੀ ਫੜਾ ਕੇ ਕਹਿਣ ਲੱਗੀ, ਇਹਦੀ ਟੇਕ ਲੈ ਲਿਆ ਕਰ, ਕੁਝ ਦਿਨ ਇਉਂ ਲੰਘਾ, ਫਿਰ ਮੈਂ ਤੈਨੂੰ ਕਿਸੇ ਹਕੀਮ ਕੋਲ ਲੈ ਜਾਵਾਂਗੀ। ਪਰ ਕੰਮੋ ਨੇ ਮਨ ਵਿੱਚ ਸੋਚਿਆ ਕਿ ਪਤਾ ਨਹੀਂ ਇਹ ਪੂਰਾ ਅੰਨਾ ਹੋਇਆ ਜਾਂ ਇਹਨੂੰ ਘੱਟ ਦਿਸਦਾ, ਇਹਨੂੰ ਅਜਮਾ ਲੈਣਾ ਬਿਹਤਰ ਹੈ। ਕੰਮੋ ਨੇ ਅਗਲੇ ਦਿਨ ਵਿਹੜੇ ਵਿੱਚੋਂ ਜੌਂ ਸੁੱਕਣੇ ਪਾਏ ਅਤੇ ਪਤੀ ਨੂੰ ਕੋਲ ਬਿਠਾ ਕੇ ਕਹਿਣ ਲੱਗੀ, ਮੈਂ ਖੂਹ 'ਤੇ ਪਾਣੀ ਭਰਨ ਚੱਲੀ ਹਾਂ, ਪਿੱਛੋਂ ਜੌਆਂ ਦਾ ਧਿਆਨ ਰੱਖੀ, ਵੇਖੀ ਕੁੱਤੀ ਬਿੱਲਾ ਮੂੰਹ ਨਾ ਮਾਰੇ। ਕਿਸਾਨ ਡੰਡਾ ਲੈ ਕੇ ਬਹਿ ਗਿਆ। ਕੰਮੋ ਨੇ ਤਾਂ ਪਾਣੀ ਭਰਨ ਦਾ ਬਹਾਨਾ ਬਣਾਇਆ ਸੀ, ਉਹਨੇ ਘੜਾ ਚੁੱਕਣ ਦਾ ਖੜਕਾਰ ਕੀਤਾ ਅਤੇ ਫਿਰ ਅੰਦਰ ਸੂਫੇ ਵਿੱਚ ਜਾ ਕੇ ਲੰਮੀ ਪੈ ਗਈ। ਥੋੜ੍ਹੀ ਦੇਰ ਬਾਅਦ ਕੰਮੋ ਸੂਫੇ ਵਿੱਚੋਂ ਨਿਕਲੀ ਅਤੇ ਪਤੀ ਨੂੰ ਦੱਸੇ ਬਗੈਰ ਜੌਆਂ ਨੂੰ ਛੇੜਨ ਲੱਗੀ। ਪਤੀ ਨੇ ਕੰਮੋ ਦੇ ਲੱਕ ਵਿੱਚ ਜ਼ੋਰ ਦੀ ਲਾਠੀ ਮਾਰੀ ਅਤੇ ਕਹਿਣ ਲੱਗਾ, ਠਹਿਰ ਕੁੱਤੀਏ, ਮੈਂ ਤੈਨੂੰ ਜੌਆਂ ਵਿੱਚ ਮੂੰਹ ਮਾਰਨ ਦਾ ਸਵਾਦ ਚਖਾਉਣਾ। ਕੰਮੋ ਦਾ ਲੱਕ ਦੂਰਾ ਹੋ ਗਿਆ ਅਤੇ ਖਿੱਚਦੀ ਹੋ ਕਹਿਣ ਲੱਗੀ, ਤੁਸੀਂ ਮੈਨੂੰ ਹੀ ਲਾਠੀ ਕੱਢ ਮਾਰੀ ਹੈ, ਵੇਖ ਤਾਂ ਲੈਂਦੇ, ਤੂੰ ਬੋਲੀ ਕਿਉਂ ਨਹੀਂ, ਤੈਨੂੰ ਪਤਾ ਮੈਨੂੰ ਦਿਸਦਾ ਕੁਝ ਨਹੀਂ, ਮੈਂ ਤਾਂ ਕੁੱਤੀ ਸਮਝਿਆ ਅਤੇ ਪੈਰਾਂ ਦੀ ਆਵਾਜ਼ 'ਤੇ ਲਾਠੀ ਕੱਢ ਮਾਰੀ। ਕੰਮੋ ਨੂੰ ਭਾਵੇਂ ਸਖਤ ਪੀੜ ਹੋਈ, ਪਰ ਉਹ ਦਿਲੋਂ ਬਹੁਤ ਖੁਸ਼ ਸੀ ਕਿ ਉਹਦਾ ਖਾਵੰਦ ਸੱਚਮੁੱਚ ਅੰਨਾ ਹੋ ਗਿਆ। ਕੰਮੋ ਨੂੰ ਹੁਣ ਹਰ ਤਰ੍ਹਾਂ ਦੀ ਖੁੱਲ੍ਹ ਸੀ, ਉਹ ਤਿਰਕਾਲਾਂ ਵੇਲੇ ਆਪਣੇ ਯਾਰ ਨੂੰ ਘਰ ਹੀ ਬੁਲਾ ਲੈਂਦੀ ਅਤੇ ਖਾਵੰਦ ਦੇ ਸਾਹਮਣੇ ਹੀ ਬੈਠ ਕੇ ਜੋ ਜੀ ਆਵੇ ਕਰਦੀ ਫਿਰਦੀ। ਜੇ ਗਲੀ ਗੁਆਂਢ ਵਾਲੇ ਪੰਸਾਰੀ ਦੇ ਛੋਕਰੇ ਦੇ ਆਉਣ ਬਾਰੇ ਪੁੱਛਦੇ ਤਾਂ ਕਹਿੰਦੀ, ਇਹਨਾਂ ਦੀਆਂ ਅੱਖਾਂ ਖਰਾਬ ਨੇ, ਇਲਾਜ ਕਰਨ ਵਾਸਤੇ ਆਉਂਦਾ ਹੈ। ਰੋਜ਼ ਯਾਰ ਨੂੰ ਘਰ ਵਿੱਚ ਆਉਂਦਾ ਵੇਖ ਕਿਸਾਨ ਤੋਂ ਜਰਿਆਣਾ ਗਿਆ ਅਤੇ ਉਹ ਡਿਉਢੀ ਵਿੱਚ ਲਾਠੀ ਲੈ ਕੇ ਬਹਿ ਗਿਆ। ਜਦੋਂ ਉਹਦਾ ਯਾਰ ਚੁੱਪ ਚਾਪ ਲੰਘਣ ਲੱਗਦਾ, ਅੰਨਾ ਉਹਨੂੰ ਵੱਟ ਕੇ ਲਾਠੀ ਮਾਰਦਾ ਅਤੇ ਕੰਮੋ ਨੂੰ ਕਿਸਾਨ ਦਾ ਡਿਉਢੀ ਵਿੱਚ ਬੈਠਣਾ ਪਸੰਦ ਨਹੀਂ ਸੀ, ਸੋ ਦੋਵੇਂ ਖੈਬੜਦੇ ਰਹਿੰਦੇ। ਨਿੱਤ ਮੈਂ ਤੂੰ ਤੂੰ ਹੁੰਦੀ। ਕੰਮੋ ਕਹਿੰਦੀ, ਤੂੰ ਸਾਰਾ ਦਿਨ ਇੱਥੇ ਬੈਠਾ ਮੇਰੇ ਹੱਡ ਖੋਰਦਾ ਰਹਿੰਦਾ ਹੈ, ਮਰਦ ਨਿਕੰਮੇ ਸ਼ੋਭਾ ਨਹੀਂ ਦਿੰਦੇ, ਹੋਰ ਨਹੀਂ ਤਾਂ ਬਾਹਰਲੀ ਗਲੀ ਵਿੱਚ ਬਹਿ ਕੇ ਮੁੰਜ ਦੀ ਰੱਸੀ ਹੀ ਚਾਹ ਵੱਟਿਆ ਕਰ। ਅੱਗੋਂ ਖਾਵੰਦ ਕਹਿੰਦਾ, ਤੂੰ ਵੀ ਤਾਂ ਬਦਲ ਗਈ ਹੈ, ਪਹਿਲਾਂ ਚੰਗਾ ਚੋਖਾ ਖਵਾਉਂਦੀ ਸੀ, ਹੁਣ ਸੁੱਕੇ ਟੁੱਕਰ ਅੱਗੇ ਰੱਖ ਦਿੰਦੀ ਹੈ, ਆਪ ਮੌਜਾਂ ਮਾਣਦੀ ਫਿਰਦੀ ਹੈ। ਇੱਕ ਦਿਨ ਪਤੀ ਪਤਨੀ ਦੋਹਾਂ ਵਿੱਚ ਕਾਫੀ ਝੜਪ ਹੋ ਗਈ। ਕਿਸਾਨ ਡਿਉਢੀ ਵਿੱਚ ਡਾਂਗ ਫੜ ਕੇ ਬੈਠਾ ਸੀ, ਉੱਪਰੋਂ ਕੰਮੋ ਦਾ ਯਾਰ ਆ ਗਿਆ ਅਤੇ ਡਾਂਗ ਉੱਤੋਂ ਦੀ ਅਹਿਸਤਾ ਜਿਹਾ ਟੱਪ ਗਿਆ। ਕੰਮੋ ਦਾ ਖਾਵੰਦ ਕਿਸਾਨ ਸਭ ਕੁਝ ਚੁੱਪ ਚਾਪ ਵੇਖਦਾ ਰਿਹਾ। ਜਦੋਂ ਯਾਰ ਅੰਦਰ ਲੰਘ ਗਿਆ ਤਾਂ ਅੰਨਾ ਡਾਂਗ ਫੜੀ ਉਹਦੇ ਪਿੱਛੇ ਪਿੱਛੇ, ਆਖੇ ਕੋਈ ਚੋਰ ਅਚੱਕਾ ਅੰਦਰ ਲੰਘ ਗਿਆ, ਮੈਂ ਮਰਦਾਵੇਂ ਕਦਮਾਂ ਦੀ ਚਾਪ ਸੁਣੀ ਹੈ। ਕੰਮੋ ਨੇ ਬਥੇਰਾ ਸਮਝਾਇਆ ਕਿ ਉਹ ਕੁੱਤਾ ਸੀ ਜੋ ਕਮਰੇ ਦਾ ਗੇਟ ਕੱਟ ਕੇ ਬਾਹਰ ਨਿਕਲ ਗਿਆ, ਪਰ ਅੰਨੇ ਨੇ ਇੱਕ ਨਾ ਸੁਣੀ, ਨਹੀਂ ਕੋਈ ਮਰਦ ਮਾਣੂ ਹੈ। ਅੰਨਾ ਕਮਰੇ ਅੰਦਰ ਵੇਖਣ ਗਿਆ ਤਾਂ ਕੰਮੋ ਨੇ ਉਸ ਨੂੰ ਚਟਾਈ ਵਿੱਚ ਲਪੇਟ ਦਿੱਤਾ। ਅੰਨੇ ਨੇ ਵੇਖ ਲਿਆ, ਅੰਨਾ ਕਹੇ ਭਲੀਏ ਲੋਕੇ, ਮੈਨੂੰ ਤਾਂ ਦਿਸਦਾ ਨਹੀਂ, ਤੂੰ ਵੇਖ, ਐਵੇਂ ਕੋਈ ਘਰ ਲੁੱਟ ਕੇ ਲੈ ਜਾਵੇਗਾ। ਫਿਰ ਅੰਨਾ ਰੌਲਾ ਪਾ ਕੇ ਲੋਕਾਂ ਨੂੰ ਇਕੱਠਾ ਕਰਨ ਲੱਗਾ। ਇਸ 'ਤੇ ਮੀਆਂ ਬੀਬੀ ਵਿੱਚ ਕਾਫੀ ਝਗੜਾ ਹੋ ਗਿਆ। ਖਾਵੰਦ ਗੁੱਸੇ ਨਾਲ ਬੁੜਕਦਾ ਹੋਇਆ ਮੰਜੀ ਨਾਲੋਂ ਦਾਵਣ ਖੋਲ੍ਹ ਲਿਆਇਆ ਅਤੇ ਚਟਾਈ ਨੂੰ ਮਜ਼ਬੂਤੀ ਨਾਲ ਬੰਨ੍ਹ ਕੇ ਕਹਿਣ ਲੱਗਾ, ਮੈਂ ਅੱਜ ਤੋਂ ਸਾਧ ਹੋ ਚੱਲਿਆ, ਮੈਂ ਇੱਥੇ ਨਹੀਂ ਰਹਿਣਾ, ਤੂੰ ਇਕੱਲੀ ਭਾਵੇਂ ਕੱਜੀ ਨੋਟੀ ਰਹਿ ਅਤੇ ਭਾਵੇਂ ਖੇ ਖਾ। ਅਤੇ ਫਿਰ ਚਟਾਈ ਨੂੰ ਮੋਢਿਆਂ 'ਤੇ ਚੁੱਕ ਕੇ ਬਾਹਰ ਵੱਲ ਦੌੜਿਆ। ਤੁਸੀਂ ਮੈਨੂੰ ਇਕੱਲੀ ਛੱਡ ਕੇ ਨਾ ਜਾਓ, ਕੰਮੋ ਨੇ ਤਰਲੇ ਨਾਲ ਕਿਹਾ ਅਤੇ ਉਹਦਾ ਰਾਹ ਰੋਕਿਆ। ਉਹ ਘਬਰਾਈ ਹੋਈ ਸੀ, ਉਹਦਾ ਯਾਰ ਉਸੇ ਚਟਾਈ ਵਿੱਚ ਬੱਝਾ ਹੋਇਆ ਸੀ। ਹੱਟ ਮੇਰੇ ਅੱਗਿਓਂ, ਖਾਵੰਦ ਨੇ ਕੰਮੋ ਨੂੰ ਜ਼ੋਰ ਨਾਲ ਧੱਕਾ ਮਾਰਿਆ, ਤੂੰ ਇੱਥੇ ਮੇਰਾ ਜੀਣਾ ਹਰਾਮ ਕਰ ਦਿੱਤਾ, ਮੈਂ ਹੱਜ ਕਰਨ ਚੱਲਿਆ। ਕੰਮੋ ਦੇ ਤਰਲਿਆਂ ਦੀ ਪਰਵਾਹ ਨਾ ਕਰਦਿਆਂ ਖਾਵੰਦ ਘਰੋਂ ਬਾਹਰ ਨਿਕਲ ਗਿਆ ਅਤੇ ਗਲੀ ਵਿੱਚ ਆ ਗਿਆ। ਕੰਮੋ ਨੇ ਭੇਤ ਖੁੱਲ੍ਹ ਜਾਣ ਦੇ ਡਰੋਂ ਗਲੀ ਵਿੱਚ ਰੌਲਾ ਪਾਉਣਾ ਚੰਗਾ ਨਾ ਸਮਝਿਆ। ਫੂੜੀ ਚੁੱਕੀ ਅੰਨਾ ਬਾਹਰ ਨਦੀ ਵੱਲ ਤੁਰ ਪਿਆ ਅਤੇ ਰਾਹ ਵਿੱਚ ਕੰਮੋ ਦੇ ਯਾਰ ਨੇ ਬੜੇ ਹੱਥ ਪੈਰ ਮਾਰੇ, ਪਰ ਅੰਨਾ ਬਣਿਆ ਖਾਵੰਦ ਕਹਿਣ ਲੱਗਾ, ਮੈਂ ਤੈਨੂੰ ਇਉਂ ਛੱਡਦਾ ਨਹੀਂ, ਤੂੰ ਮੇਰਾ ਘਰ ਬਰਬਾਦ ਕੀਤਾ, ਮੈਂ ਤੈਨੂੰ ਨਦੀ ਵਿੱਚ ਰੋੜ ਕੇ ਸਾਹ ਲਵਾਂਗਾ, ਮੈਂ ਅੰਨਾ ਨਹੀਂ ਸੁਜਾਕਾ ਹਾਂ, ਮੈਂ ਤਾਂ ਅੰਨਾ ਬਣ ਕੇ ਤੁਹਾਡੀ ਪਖੰਡ ਵੇਖਦਾ ਰਿਹਾ।
ਇਹ ਗੱਲ ਸੁਣ ਕੇ ਕੰਮੂ ਦੇ ਯਾਰ ਨੇ ਬੜੇ ਤਰਲੇ ਕੀਤੇ, ਭਰਾਵਾ ਇੱਕ ਵਾਰ ਮਾਫ਼ ਕਰ ਦੇ, ਸਾਰੀ ਉਮਰ ਤੇਰਾ ਗੁਲਾਮ ਬਣ ਕੇ ਰਵਾਂਗਾ। ਕੰਮੂ ਵੱਲ ਨਜ਼ਰ ਫੇਰ ਕੇ ਵੀ ਵੇਖਿਆ ਤਾਂ ਜੋ ਸਜ਼ਾ ਹਲਕੇ ਕੁੱਤੇ ਦੀ ਹੈ ਸੋ ਮੇਰੀ, ਪਰ ਖਾਵੰਦ ਨੇ ਉਹਦੀ ਕਿਸੇ ਗੱਲ ਵੱਲ ਧਿਆਨ ਨਾ ਦਿੱਤਾ। ਰਾਹ ਵਿੱਚ ਇੱਕ ਝੀਵਰ ਦਾ ਤੰਦੂਰ ਪੈਂਦਾ ਸੀ ਜਿੱਥੇ ਲੰਘਦੇ ਪਲੰਘਦੇ ਮੁਸਾਫਰ ਆਰਾਮ ਕਰ ਲੈਂਦੇ, ਨਾਲੇ ਕੁਝ ਟਕੇ ਦੇ ਕੇ ਰੋਟੀ ਟੁੱਕਰ ਖਾ ਲੈਂਦੇ। ਕਿਸਾਨ ਦੀ ਭੁੱਖ ਚਮਕ ਪਈ, ਸੋ ਉਹ ਚਟਾਈ ਇੱਕ ਪਾਸੇ ਟਿਕਾ ਕੇ ਰੋਟੀ ਖਾਣ ਵਾਸਤੇ ਬੈਠ ਗਿਆ। ਝੀਵਰੀ ਕਣਕ ਦਾ ਪਰੌਂਠਾ ਪਕਾ ਕੇ ਖੋਲੀ ਦੇ ਪਿਛਵਾੜੇ ਬੈਠੇ ਇੱਕ ਮੁਛਟੰਡੇ ਨੂੰ ਖਾਣ ਲਈ ਦੇ ਕੇ ਆਈ। ਸੋ ਕੰਮੂ ਦੇ ਖਾਵੰਦ ਨੇ ਕਣਕ ਦੇ ਪਰੌਂਠੇ ਮੰਗਦਿਆਂ ਕਿਹਾ, ਕਣਕ ਦੇ ਦੋ ਪਰੌਂਠੇ ਲਾ ਦੇ, ਜੋ ਲੈਣਾ ਲੈ ਲਈ, ਪਰ ਇਹ ਜਮਾਂ ਦਾ ਢੋਡਾ ਅਤੇ ਸਾਗ ਏ, ਜੇ ਖਾਣਾ ਹੀ ਤਾਂ ਬਹਿ ਜਾ ਨਹੀਂ ਅੱਗੇ ਰਿਹੋ, ਝਿਵਰੀ ਨੇ ਕਿਹਾ। ਝਿਵਰੀ ਦਾ ਅੱਧ ਖੜ ਉਮਰ ਦਾ ਖਾਵੰਦ ਅੰਦਰ ਮੰਜੇ 'ਤੇ ਬੈਠਾ ਹੁੱਕਾ ਪੀ ਰਿਹਾ ਸੀ। ਝਿਵਰੀ ਜਵਾਨ ਸੀ, ਰੰਗ ਭਾਵੇਂ ਸਾਵਲਾ ਸੀ ਪਰ ਸਰੀਰ ਦੀ ਝੋਟੀ ਵਾਂਗ ਗੱਠੀ ਹੋਈ। ਝੀਵਰ ਦਾ ਇਹ ਦੂਜਾ ਵਿਆਹ ਸੀ। ਝੀਵਰ ਦੋਹਾਂ ਦੀ ਗੱਲਬਾਤ ਸੁਣ ਕੇ ਕਹਿਣ ਲੱਗਾ, ਬਈ ਇੱਥੇ ਜਮਾਂ ਦੀ ਢੋਡੀ ਹੀ ਮਿਲੇਗੀ, ਕਣਕ ਦੇ ਪਰੌਂਠੇ ਕਿੱਥੇ, ਕਣਕ ਤਾਂ ਖਾਣ ਵਾਸਤੇ ਮੈਨੂੰ ਵੀ ਨਸੀਬ ਨਹੀਂ ਅਤੇ ਮੈਂ ਵੇਖ ਜਵਾਂ ਦੀ ਢੋਡੀ ਖਾ ਰਿਹਾ। ਇਹ ਤਾਂ ਕੰਮੋਂ ਦਾ ਖਾਵੰਦ ਕਹਿਣ ਲੱਗਾ ਤਾਂ ਕੰਮੋਂ ਦਾ ਖਾਵੰਦ ਕਹਿਣ ਲੱਗਾ ਉਹਨੇ ਕਣਕ ਦਾ ਪਰੌਂਠਾ ਪਕਾ ਕੇ ਉਸ ਢਾਰ ਹੇਠ ਕਿਸੇ ਨੂੰ ਦੇ ਕੇ ਆਈ। ਇਹ ਕਿਵੇਂ ਹੋ ਸਕਦਾ, ਮੇਰੇ ਨਾਲੋਂ ਇਹਨੂੰ ਕੌਣ ਚੰਗਾ। ਇਹ ਕਹਿੰਦੇ ਉਹ ਝੀਵਰ ਹੋਕਾ ਇੱਕ ਪਾਸੇ ਟਿਕਾ ਕੇ ਉੱਠ ਖਲੋਤਾ ਅਤੇ ਢਾਰੇ ਵੱਲ ਚੱਲ ਪਿਆ। ਉਸਨੇ ਵੇਖਿਆ ਉੱਥੇ ਇੱਕ ਹੱਟਾ ਕੱਟਾ ਮੁਸਟੰਡਾ ਪਰੌਂਠੇ ਖਾ ਰਿਹਾ ਸੀ। ਝੀਵਰ ਨੇ ਉਹਨੂੰ ਗਲਮੇ ਤੋਂ ਫੜ ਲਿਆ ਅਤੇ ਧਰੀਕਦਾ ਹੋਇਆ ਤੰਦੂਰ 'ਤੇ ਲਿਜਾ ਕੇ ਕਹਿਣ ਲੱਗਾ, ਮੈਂ ਤੈਨੂੰ ਤੰਦੂਰ ਵਿੱਚ ਬਾਲਣ ਦੀ ਥਾਂ ਝੋਕ ਦਿਆਂਗਾ, ਤੂੰ ਇਤਨਾ ਸੋਹਣਾ ਜਵਾਨ, ਤੈਨੂੰ ਮੇਰੀ ਇਹ ਕਾਲੀ ਕਲੂਟੀ ਝੀਵਰੀ ਹੀ ਪਸੰਦ ਹੈ। ਕੰਮੋਂ ਦੇ ਖਾਵੰਦ ਨੇ ਝੀਵਰ ਨੂੰ ਟੋਕਿਆ ਅਤੇ ਹੱਸ ਕੇ ਕਹਿਣ ਲੱਗਾ, ਇਹਨੂੰ ਮਾਰਨ ਦਾ ਕੋਈ ਫਾਇਦਾ ਨਹੀਂ, ਤੂੰ ਅੱਧ ਖੜ੍ਹੇ ਅਤੇ ਤੇਰੀ ਬਹੁਤੀ ਜਵਾਨ ਹੈ, ਪਰ ਮੇਰੇ ਵੱਲ ਵੇਖ ਕਿੱਡਾ ਖੂਬਸੂਰਤ ਅਤੇ ਹੱਟਾ ਕੱਟਾ ਗੱਭਰੂ ਹਾਂ, ਤਾਂ ਵੀ ਮੇਰੀ ਜਨਾਨੀ ਇੱਕ ਸੁੱਕੜ ਜਿਹੇ ਗੱਭਰੂ ਦੇ ਹੱਥਾਂ 'ਤੇ ਪੈ ਗਈ। ਇਹ ਤਾਂ ਘਰ ਘਰ ਦੀ ਅੱਗ ਏ। ਅਤੇ ਫਿਰ ਕੰਮੋਂ ਦੇ ਖਾਵੰਦ ਨੇ ਚਟਾਈ ਨਾਲੋਂ ਰੱਸੀ ਖੋਲ੍ਹੀ ਅਤੇ ਕੰਮੋਂ ਦੇ ਯਾਰ ਨੂੰ ਵਿੱਚੋਂ ਬਾਹਰ ਕੱਢਿਆ। ਇਹਨਾਂ ਦੋਹਾਂ ਦਾ ਮੂੰਹ ਕਾਲਾ ਕਰਕੇ ਖੋਤੇ 'ਤੇ ਫੇਰਨਾ ਚਾਹੀਦਾ ਹੈ, ਝੀਵਰ ਨੇ ਕਿਹਾ। ਮੂੰਹ ਤਾਂ ਇਹਨਾਂ ਸਾਡਾ ਕਾਲਾ ਕਰ ਦਿੱਤਾ ਹੈ, ਇਹ ਸਾਡੀਆਂ ਜਨਾਨੀਆਂ ਸਾਂਭੀ ਬੈਠੇ ਨੇ, ਬਸ ਇਹਨਾਂ ਨੂੰ ਸ਼ਰਮਸ਼ਾਰ ਕਰਕੇ ਛੱਡ ਦਿਓ, ਕੰਮੋਂ ਦਾ ਖਾਵੰਦ ਕਹਿਣ ਲੱਗਾ। ਫਿਰ ਉਹਨਾਂ ਦੋਹਾਂ ਨੇ ਉਹਨਾਂ ਦੋਹਾਂ ਮਰਦਾਂ ਨੂੰ ਸ਼ਰਮਿੰਦਾ ਕਰਕੇ ਛੱਡ ਦਿੱਤਾ।